मैं हाँ भलिंदर सिंह बिरबानी ਤੇ ਮੈਂ ਹਾਂ ਮਨਵਿੰਦਰ ਕੌਰ। ਸਭ ਤੋਂ ਪਹਿਲਾਂ ਵੇਖ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ। ਅਮਰੀਕਾ ਵਿੱਚ ਰਾਸ਼ਟਰਪਤੀ ਚੋਣਾਂ ਲਈ ਪ੍ਰਚਾਰ ਹੋਇਆ ਤੇਜ਼। ਟਰੰਪ ਅਤੇ ਜੋ ਬਾਈਡਨ ਵਿਚਾਲੇ ਤਿੱਖਾ ਮੁਕਾਬਲਾ। ਚੋਣ ਪ੍ਰਚਾਰ ਦੌਰਾਨ ਰਾਸ਼ਟਰਪਤੀ ਟਰੰਪ ਨੇ ਆਪਣੇ ਫੈਨਸ ਅੱਗੇ ਨੱਚ ਕੇ ਕੀਤਾ ਖੁਸ਼ੀ ਦਾ ਇਜ਼ਹਾਰ। ਯੂਕੇ ਦੇ ਸੰਸਦ ਮੈਂਬਰਾਂ ਦੀ ਸਾਲਾਨਾ ਤਨਖਾਹ ਵਿੱਚ 3300 ਪਾਉਂਡ ਦਾ ਕੀਤਾ ਗਿਆ ਵਾਧਾ। ਵਿਰੋਧੀ ਧਿਰ ਨੇ ਕੀਤਾ ਵਿਰੋਧ, ਕਿਹਾ ਕੋਰੋਨਾ ਵਾਇਰਸ ਮਹਾਮਾਰੀ ਵਿੱਚ ਕੰਮ ਕਰ ਰਹੇ ਮੁੱਖ ਵਰਕਰਾਂ ਨੂੰ ਮਿਲਣੀ ਚਾਹੀਦੀ ਹੈ ਇਹ ਰਕਮ। ਬ੍ਰਿਟਿਸ਼ ਕੋਲੰਬੀਆ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਲਈ ਸ਼ੁਰੂ ਹੋਈ ਹੁਣ ਐਡਵਾਂਸ ਪੋਲਿੰਗ। 21 ਅਕਤੂਬਰ ਤੱਕ ਲੋਕ ਭੁਗਤਾ ਸਕਣਗੇ ਆਪਣੀ ਵੋਟ। BC ਇਲੈਕਸ਼ਨ ਵੱਲੋਂ ਤਿਆਰੀਆਂ ਮੁਕੰਮਲ। ਭਾਰਤ ਵਿੱਚ ਕੈਨੇਡਾ ਦੇ ਵੀਜ਼ਾ ਐਪਲੀਕੇਸ਼ਨ ਸੈਂਟਰ ਅਕਤੂਬਰ ਮਹੀਨੇ ਵੀ ਰਹਿਣਗੇ ਬੰਦ। ਲੋਕਾਂ ਨੂੰ ਆਪਣੇ ਪਾਸਪੋਰਟ ਕੈਨੇਡੀਅਨ ਵੀਜ਼ਾ ਦਫ਼ਤਰ ਭੇਜਣ ਲਈ ਹਾਲਾ ਕਰਨਾ ਹੋਏਗਾ ਇੰਤਜ਼ਾਰ। ਤੇ ਹੁਣ ਕਰਦੇ ਹਾਂ ਬੁਲੇਟਿਨ ਦਾ ਆਗਾਜ਼। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਮਰੀਕਾ ਵਿੱਚ ਹੋ ਰਹੀਆਂ ਰਾਸ਼ਟਰਪਤੀ ਚੋਣਾਂ ਦੀ, ਜੋ ਕਿ 3 ਨਵੰਬਰ ਨੂੰ ਹੋਣ ਜਾ ਰਹੀਆਂ ਨੇ। ਤੇ ਫਿਰ ਤਾਰੀਖਾਂ ਨੇੜੇ ਆਉਣ ਦੇ ਨਾਲ ਨਾਲ ਚੋਣ ਪ੍ਰਚਾਰ ਵੀ ਲਗਾਤਾਰ ਤੇਜ਼ ਹੁੰਦਾ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਸਾਬਕਾ ਉਪ ਰਾਸ਼ਟਰਪਤੀ ਜੋ ਬਾਈਡਨ ਰਾਸ਼ਟਰਪਤੀ ਅਹੁਦੇ ਨੂੰ ਜਿੱਤਣ ਲਈ ਲੋਕਾਂ ਨੂੰ ਲੁਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਬੀਤੇ ਦਿਨੀ ਦਾ ਚੋਣ ਪ੍ਰਚਾਰ ਦੌਰਾਨ ਡੋਨਾਲਡ ਟਰੰਪ ਨੂੰ ਆਪਣੇ ਫੈਨਸ ਅੱਗੇ ਨੱਚਦਿਆਂ ਵੀ ਵੇਖਿਆ ਗਿਆ। ਰਾਸ਼ਟਰਪਤੀ ਟਰੰਪ ਨੇ ਕੋਰੋਨਾ ਵਾਇਰਸ ਨੂੰ ਮਾਤ ਦੇਣ ਤੋਂ ਬਾਅਦ ਚੋਣ ਪ੍ਰਚਾਰ ਮੁੜ ਸ਼ੁਰੂ ਕੀਤਾ ਅਤੇ ਦੱਸਿਆ ਕਿ ਹੁਣ ਉਹ ਖੁਦ ਨੂੰ ਵਧੇਰੇ ਸ਼ਕਤੀਸ਼ਾਲੀ ਮਹਿਸੂਸ ਕਰ ਰਹੇ ਨੇ। ਔਰਲੈਂਡੋ ਦੇ ਸਟੈਫੋਰਡ ਵਿੱਚ ਇਕੱਠ ਹੋਈ ਭੀੜ ਨੂੰ ਦੇਖ ਕੇ ਉਹ ਕਾਫੀ ਖੁਸ਼ ਹੋਏ ਨੇ ਅਤੇ ਉਹ ਭਾਸ਼ਣ ਦੇਣ ਲਈ ਵੀ ਤਿਆਰ ਕੀਤੇ ਮੰਚ ਤੇ ਜਿਵੇਂ ਹੀ ਰਾਸ਼ਟਰਪਤੀ ਟਰੰਪ ਨੇ ਥਿਰਕਣਾ ਸ਼ੁਰੂ ਕੀਤਾ, ਉਹਨਾਂ ਦੇ ਫੈਨਸ ਵੀ ਚੁੱਪਣ ਲੱਗ ਪਏ ਅਤੇ ਫਿਰ ਟਰੰਪ ਦੇ ਡਾਂਸ ਦੀ ਵੀਡੀਓ ਵੀ ਹੁਣ ਇਸ ਸਮੇਂ ਕਾਫੀ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਵਿਰੋਧੀ ਧਿਰ ਉਹਨਾਂ ਦਾ ਮਜ਼ਾਕ ਵੀ ਖੂਬ ਉਡਾ ਰਿਹਾ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਟਰੰਪ ਖੁਦ ਨੂੰ ਤੰਦਰੁਸਤ ਦਿਖਾਉਣ ਲਈ ਅਜਿਹਾ ਕਰ ਰਹੇ ਨੇ। ਉਹਨਾਂ ਦੇ ਸਮਰਥਕਾਂ ਨੇ ਚੋਣ ਪ੍ਰਚਾਰ ਰੈਲੀ ਦੌਰਾਨ ਸਮਾਜਿਕ ਦੂਰੀ ਵੀ ਨਹੀਂ ਬਣਾਈ ਅਤੇ ਕਈਆਂ ਨੇ ਤਾਂ ਮਾਸਕ ਵੀ ਨਹੀਂ ਪਾਏ ਹੋਏ ਸਨ। ਪਰ ਇਸ ਦੇ ਬਾਵਜੂਦ ਟਰੰਪ ਨੇ ਆਪਣੇ ਸਮਰਥਕਾਂ ਨੂੰ ਟੋਕਿਆ ਨਹੀਂ, ਰੋਕਿਆ ਨਹੀਂ। ਟਰੰਪ ਨੇ 65 ਮਿੰਟਾਂ ਤੱਕ ਭਾਸ਼ਣ ਜ਼ਰੂਰ ਦਿੱਤਾ ਤੇ ਫਿਰ ਕੋਰੋਨਾ ਨੂੰ ਲੈ ਕੇ ਇੱਕ ਹੀ ਗੱਲ ਵਾਰ-ਵਾਰ ਦੁਹਰਾਈ ਕਿ ਉਹ ਹੁਣ ਵਧੇਰੇ ਤਾਕਤਵਰ ਮਹਿਸੂਸ ਕਰ ਰਹੇ ਨੇ। ਜ਼ਿਕਰਯੋਗ ਹੈ ਕਿ ਟਰੰਪ ਨੇ ਪਹਿਲਾਂ 4 ਸੂਬਿਆਂ ਵਿੱਚ ਪ੍ਰਚਾਰ ਕਰਨ ਦੀ ਯੋਜਨਾ ਬਣਾਈ ਹੈ। ਇਸ ਵਿੱਚੋਂ ਇੱਕ ਫਲੋਰੀਡਾ ਵੀ ਹੈ। ਅਗਲੇ 4 ਦਿਨਾਂ ਤੱਕ ਉਹ ਵੱਖ-ਵੱਖ ਸੂਬਿਆਂ ਵਿੱਚ ਚੋਣ ਪ੍ਰਚਾਰ ਕਰਨ ਲਈ ਜਾਣਗੇ। ਅਮਰੀਕਾ ਵਿੱਚ 3 ਨਵੰਬਰ ਨੂੰ ਰਾਸ਼ਟਰਪਤੀ ਚੋਣਾਂ ਹੋਣ ਜਾ ਰਹੀਆਂ ਨੇ। ਫੇਸਬੁੱਕ ਦੇ ਸੰਸਥਾਪਕ ਮਾਰਕ ਜ਼ੁਕਰਬਰਗ ਅਤੇ ਉਹਨਾਂ ਦੀ ਪਤਨੀ ਪ੍ਰਸਵੀਲਾ ਚਾਨ ਦਾ ਕਹਿਣਾ ਹੈ ਕਿ ਉਹ ਅਮਰੀਕਾ ਚੋਣਾਂ ਕਰਵਾਉਣ ਲਈ 100 ਮਿਲੀਅਨ ਦੀ ਮਦਦ ਦੇਣਗੇ। ਜੀ ਹਾਂ, ਇਹ ਆਰਥਿਕ ਮਦਦ ਚੋਣ ਅਧਿਕਾਰੀਆਂ ਨੂੰ ਸਮਰਥਨ ਦੇਣ ਅਤੇ ਫਿਰ ਚੋਣਾਂ ਦੇ ਖਰਚੇ ਦੇ ਲਈ ਦਿੱਤੀ ਜਾਏਗੀ। ਗੌਰਤਲਬ ਹੈ ਕਿ ਮਾਰਕ ਜ਼ੁਕਰਬਰਗ ਅਤੇ ਉਹਨਾਂ ਦੀ ਪਤਨੀ ਪ੍ਰਸਿਲਾ ਨੇ ਪਹਿਲਾਂ ਵੀ ਕੋਵਿਡ-19 ਦੇ ਕਾਰਨ ਅਮਰੀਕੀ ਚੋਣਾਂ ਲਈ ਚੁਣੌਤੀਆਂ ਨਾਲ ਲੜਨ ਲਈ ਕਈ ਮਿਲੀਅਨ ਡਾਲਰ ਦੀ ਮਦਦ ਕੀਤੀ ਸੀ। ਜ਼ੁਕਰਬਰਗ ਨੇ ਆਪਣੀ ਫੇਸਬੁੱਕ ਪੋਸਟ ਵਿੱਚ ਲਿਖਿਆ ਹੈ ਕਿ ਉਹਨਾਂ ਨੇ ਮਹਿਸੂਸ ਕੀਤਾ ਹੈ ਕਿ ਚੋਣਾਂ ਕਰਵਾਉਣ ਵਿੱਚ ਜੁਟੇ ਅਧਿਕਾਰੀਆਂ ਵੱਲੋਂ ਵੋਟਿੰਗ ਸੰਬੰਧੀ ਬੁਨਿਆਦੀ ਢਾਂਚਾ ਤਿਆਰ ਕਰਨਾ ਵੀ ਜਿੰਨੀ ਉਮੀਦ ਸੀ ਉਸ ਨਾਲੋਂ ਕਿਤੇ ਵੱਧ ਮਦਦ ਦੀ ਲੋੜ ਸੀ। ਅਤੇ ਫਿਰ ਇਹੀ ਕਾਰਨ ਹੈ ਕਿ ਉਹ ਅੱਜ 100 ਮਿਲੀਅਨ ਡਾਲਰ ਦੀ ਆਰਥਿਕ ਮਦਦ ਦੀ ਪੇਸ਼ਕਸ਼ ਕਰਦੇ ਦਿਖਾਈ ਦੇ ਰਹੇ ਨੇ। ਅਤੇ ਫਿਰ ਇਹ ਮਦਦ ਸੈਂਟਰ ਫਾਰ ਟੇਕ ਐਂਡ ਸਿਵਿਕ ਲਾਈਫ ਨੂੰ ਲੋਕਾਂ ਨੂੰ ਸੁਰੱਖਿਅਤ ਰੱਖ ਕੇ ਵੋਟਿੰਗ ਕਰਾਉਣ ਲਈ ਦਿੱਤੀ ਜਾ ਰਹੀ ਹੈ। ਜ਼ੁਕਰਬਰਗ ਦਾ ਇਹ ਵੀ ਕਹਿਣਾ ਹੈ ਕਿ ਉਹ 2100 ਤੋਂ ਵੱਧ ਚੋਣਾਂ ਖੇਤਰਾਂ ਤੋਂ CTCL ਨੂੰ ਆਰਥਿਕ ਮਦਦ ਦੇਣ ਦੇ ਲਈ ਅਰਜ਼ੀਆਂ ਆ ਚੁੱਕੀਆਂ ਨੇ। CCTL ਸ਼ਿਕਾਗੋ ਸਥਿਤ ਇੱਕ ਗੈਰ ਲਾਭਕਾਰੀ ਸੰਗਠਨ ਹੈ। ਉਹਨੇ ਵੀ ਦੱਸ ਦਿਆ ਕਿ CCTL ਦੀ ਵੈਬਸਾਈਟ ਦੇ ਮੁਤਾਬਕ ਸੰਗਠਨ ਲੋਕਤੰਤਰ ਨੂੰ ਹੋਰ ਬਿਹਤਰ ਬਣਾਉਣਾ ਤੇ ਫਿਰ ਅਮਰੀਕੀ ਚੋਣਾਂ ਨੂੰ ਹੋਰ ਬੁਨਿਆਦਿਕ ਬਣਾਉਣ ਵਿੱਚ ਜ਼ਰੂਰ ਮਦਦ ਕਰਦਾ। ਗੱਲ ਕਰਦੇ ਹਾਂ UK ਦੀ, ਜਿੱਥੇ ਕਿ ਪਿਛਲੇ ਦਿਨੀ ਸੰਸਦ ਮੈਂਬਰਾਂ ਦੀ ਸਾਲਾਨਾ ਤਨਖਾਹ ਵਿੱਚ ਵਾਧਾ ਕੀਤਾ ਗਿਆ ਤੇ ਫਿਰ ਇਸ ਮਾਮਲੇ ਵਿੱਚ ਲੇਬਰ ਲੀਡਰ ਕੇਅਰ ਸਟਾਰਮਰ ਦਾ ਕਹਿਣਾ ਹੈ ਕਿ ਸੰਸਦ ਦੇ ਮੈਂਬਰਾਂ ਦੀ 3300 ਪਾਉਂਡ ਦੀ ਤਨਖਾਹ ਵਧਾਉਣ ਦੀ ਬਜਾਏ ਇਹ ਵਾਧਾ ਕੋਰੋਨਾ ਵਾਇਰਸ ਮਹਾਮਾਰੀ ਵਿੱਚ ਕੰਮ ਕਰ ਰਹੇ ਮੁੱਖ ਵਰਕਰਾਂ यानी कि नर्सेज ਅਤੇ ਸਿਹਤ ਸੰਬੰਧੀ ਮੁਲਾਜ਼ਮਾਂ ਕੋਲ ਜ਼ਰੂਰ ਜਾਣਾ ਚਾਹੀਦਾ ਹੈ। ਜੀ ਹਾਂ, ਸੰਸਦ ਮੈਂਬਰ 4.1% ਦੀ ਵਾਧੇ ਨਾਲ ਹਰ ਸਾਲ 85,291 ਪਾਉਂਡ ਤਨਖਾਹ ਲੈਂਦੇ ਨੇ, ਜਦਕਿ ਰਾਇਲ ਕਾਲਜ ਆਫ ਨਰਸਿੰਗ ਦੇ ਅੰਦਾਜ਼ੇ ਮੁਤਾਬਿਕ ਇੱਕ NHS ਨਰਸ ਦੀ ਔਸਤਨ ਸਾਲਾਨਾ ਤਨਖਾਹ 33,384 ਪਾਉਂਡ ਹੈ। ਅਤੇ ਫਿਰ ਇਸ ਲੇਬਰ ਲੀਡਰ ਮੁਤਾਬਕ ਇਹ ਨਹੀਂ ਹੋਣਾ ਚਾਹੀਦਾ ਅਤੇ ਉਹਨਾਂ ਵੱਲੋਂ ਸੁਝਾਅ ਵੀ ਦਿੱਤਾ ਗਿਆ ਕਿ ਸੰਸਦ ਇਸ ਕਦਮ ਨੂੰ ਰੋਕ ਜ਼ਰੂਰ ਸਕਦੀ ਹੈ, ਪਰ ਉਸਨੇ ਰੋਕਿਆ ਨਹੀਂ। ਪਰ ਇਹਨਾਂ ਦਾ ਕਹਿਣਾ ਹੈ ਕਿ ਜੇ ਪੈਸਾ ਉਪਲਬਧ ਹੈ ਤਾਂ ਮਹੱਤਵਪੂਰਨ ਕਾਮਿਆਂ ਤੇ ਖਰਚ ਕੀਤਾ ਜਾਣਾ ਚਾਹੀਦਾ ਹੈ, ਜਿਹੜੇ ਕਿ ਇਸ ਮਹਾਮਾਰੀ ਵਿੱਚ ਫਰੰਟ ਲਾਈਨ ਤੇ ਜਾ ਕੇ ਕੰਮ ਕਰ ਰਹੇ ਨੇ। ਉਹਦੇ ਲਗਭਗ 9 ਲੱਖ ਜਨਤਕ ਖੇਤਰ ਦੇ ਮੁਲਾਜ਼ਮ ਪਹਿਲਾਂ ਹੀ ਮਹਿੰਗਾਈ ਦਰ ਕਰਕੇ ਤਨਖਾਹ ਵਿੱਚ ਵਾਧੇ ਨੂੰ ਉਡੀਕ ਰਹੇ ਨੇ, ਜਿਹੜਾ ਕਿ ਜੁਲਾਈ ਵਿੱਚ ਚਾਂਸਲਰ ਵੱਲੋਂ ਜ਼ਰੂਰ ਐਲਾਨਿਆ ਗਿਆ ਸੀ। ਤੇ ਇਹਨਾਂ ਵਿੱਚ ਹਥਿਆਰਬੰਦ ਫੌਜੀਆਂ ਦੇ ਮੈਂਬਰਾਂ ਲਈ 2%, ਪੁਲਿਸ ਅਧਿਕਾਰੀਆਂ ਲਈ 2.5% ਅਤੇ ਇੰਗਲੈਂਡ ਵਿੱਚ ਅਧਿਆਪਕਾਂ ਲਈ 3.1% ਤੱਕ ਦਾ ਵਾਧਾ ਸ਼ਾਮਲ ਹੈ। ਜੀ ਹਾਂ, ਹੁਣ ਗੱਲ ਕਰਦੇ ਹਾਂ ਕੈਨੇਡਾ ਦੀ, ਜਿੱਥੇ ਬ੍ਰਿਟਿਸ਼ ਕੋਲੰਬੀਆ ਵਿੱਚ 24 ਅਕਤੂਬਰ ਨੂੰ ਆਮ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਕਰਕੇ ਸਭ ਪਾਰਟੀਆਂ ਵੱਲੋਂ ਤਿਆਰੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ।
ਅਤੇ ਫਿਰ ਇਹਨਾਂ ਤਿਆਰੀਆਂ ਦੇ ਹੀ ਚੱਲਦੇ ਐਨਡੀਪੀ ਲਿਬਰਲ ਪਾਰਟੀ ਅਤੇ ਫਿਰ ਗ੍ਰੀਨ ਪਾਰਟੀ ਦੇ ਨੇਤਾਵਾਂ ਨੇ ਬਹਿਸ ਵਿੱਚ ਵੀ ਹਿੱਸਾ ਲਿਆ ਅਤੇ ਫਿਰ ਬਾਅਦ ਵਿੱਚ ਪੱਤਰਕਾਰਾਂ ਨਾਲ ਵੀ ਖਾਸ ਗੱਲਬਾਤ ਕੀਤੀ। ਇਸ ਸੰਮੇਲਨ ਦੌਰਾਨ ਐਨਡੀਪੀ ਦੇ ਸੀਨੀਅਰ ਆਗੂ ਅਤੇ ਪ੍ਰੀਮੀਅਰ ਜੌਨ ਹਾਰਗਨ, ਲਿਬਰਲ ਦੇ ਆਗੂ ਵਿਲਕਿੰਸਨ ਅਤੇ ਗ੍ਰੀਨ ਪਾਰਟੀ ਦੀ ਆਗੂ ਸੋਨੀਆ ਫਾਸਟਰੀਅਨ ਨੇ ਇਸ ਵਿੱਚ ਵੀ ਹਿੱਸਾ ਲਿਆ। Oh, not at all, and I certainly mischaracterized the challenges that people of color face every day. I was reflecting on my childhood, which is how I interpreted the question, and I was inappropriate to say I don't see color. I don't have a clue as a white person the challenges that people of color face every day. But I did grow up in poverty. I did grow up with Indigenous friends, South Asian friends, and for me it was normal to be poor and to be part of the crowd that nobody paid attention to. That was a mistake on my part. I have to work every day to improve on that, as do all leaders that aren't of color. Well, I think that the people at home need to know when my record and the things that I've been focused on are mischaracterized. That's the essence of the debate. Having said that, I thought it was a very positive experience, I think, certainly for the three of us and for people at home, because there wasn't a lot of talking over each other. I think Shachi Curl did a really good job of moderating. I think it was a good night for British Columbia. It was raised by the moderator. I felt that was sufficient. There's a range of issues that British Columbians are facing right now. The challenge is to make sure that people see the choices available to them and ask that question of where they want to go and who they want to lead them. Mr. Wilkinson took a few days to get an answer out. He was given an opportunity by the moderator. I felt that was sufficient. I wanted to make sure that I talked about the things that were not being discussed by the moderator, and that's why I asked the questions that I did. Well, we do have a PST reduction in our plan for machinery and equipment for businesses that are expanding or hiring new people. I believe that's a targeted tax cut that will benefit those businesses and benefit the economy. The COVID benefit is for families that are struggling to make sure that they'll turn that money back into the economy. ਗੱਲ ਕਰੀਏ ਬ੍ਰਿਟਿਸ਼ ਕੋਲੰਬੀਆ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦੀ ਤਾਂ ਚੋਣਾਂ ਦੀਆਂ ਤਾਰੀਖਾਂ ਨੇੜੇ ਆਉਣ ਦੇ ਨਾਲ ਇੱਥੇ ਚੋਣਾਂ ਦਾ ਸ਼ੁਮਾਰ ਹੁਣ ਤੇਜ਼ ਹੁੰਦਾ ਵਿਖਾਈ ਦੇ ਰਿਹਾ ਹੈ ਤੇ ਹਰ ਪਾਰਟੀ ਹੁਣ ਆਖਰੀ ਸਮੇਂ ਵੀ ਵੋਟਾਂ ਨੂੰ ਲਵਾਉਣ ਲਈ ਪੂਰਾ ਜ਼ੋਰ ਲਗਾ ਰਹੀ ਹੈ। ਗੌਰਤਲਬ ਹੈ ਕਿ BC ਚੋਣਾਂ ਲਈ ਹੁਣ ਐਡਵਾਂਸ ਪੋਲਿੰਗ ਵੀ ਅੱਜ ਤੋਂ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਫਿਰ ਇਹ 21 ਅਕਤੂਬਰ ਤੱਕ ਲਗਾਤਾਰ ਜਾਰੀ ਰਹੇਗੀ। ਇਸੇ ਸੰਬੰਧੀ ਇੱਕ ਖਾਸ ਰਿਪੋਰਟ। ਬ੍ਰਿਟਿਸ਼ ਕੋਲੰਬੀਆ ਵਿਧਾਨ ਸਭਾ ਦੀਆਂ 24 ਅਕਤੂਬਰ ਨੂੰ ਹੋ ਰਹੀਆਂ ਜਨਰਲ ਚੋਣਾਂ ਲਈ ਐਡਵਾਂਸ ਪੋਲਿੰਗ 15 ਅਕਤੂਬਰ ਤੋਂ ਸ਼ੁਰੂ ਹੋ ਗਈ ਹੈ ਅਤੇ ਫਿਰ ਬੁੱਧਵਾਰ 21 ਅਕਤੂਬਰ ਤੱਕ ਇਹ ਜਾਰੀ ਰਹੇਗੀ। ਐਡਵਾਂਸ VOTING ਸਥਾਨ ਸਵੇਰੇ 8 ਵਜੇ ਤੋਂ ਸ਼ਾਮ 8 ਵਜੇ ਤੱਕ ਖੁੱਲੇ ਰਹਿਣਗੇ। ਇਹਨਾਂ ਚੋਣਾਂ ਵਿੱਚ ਐਡਵਾਂਸ ਵੋਟਾਂ ਪਾਉਣ ਲਈ ਵੋਟਰਾਂ ਨੂੰ 7 ਦਿਨਾਂ ਦਾ ਸਮਾਂ ਦਿੱਤਾ ਗਿਆ, ਜਦਕਿ ਸਾਲ 2017 ਵਿੱਚ ਹੋਈਆਂ ਚੋਣਾਂ ਵਿੱਚ ਇਹ ਸਮਾਂ 6 ਦਿਨਾਂ ਦਾ ਸੀ। BC ਇਲੈਕਸ਼ਨ ਵੱਲੋਂ ਜਾਰੀ ਸੂਚਨਾ ਅਨੁਸਾਰ ਐਡਵਾਂਸ ਪੋਲਿੰਗ ਲਈ ਇੱਕ ਦਿਨ ਦਾ ਵਾਧੂ ਸਮਾਂ ਦੇਣ ਨਾਲ ਵੋਟਰਾਂ ਨੂੰ ਵੋਟ ਪਾਉਣ ਦੇ ਵਧੇਰੇ ਮੌਕੇ ਪ੍ਰਦਾਨ ਹੋਣਗੇ ਅਤੇ ਫਿਰ ਮਹਾਮਾਰੀ ਪ੍ਰਤੀਕਿਰਿਆ ਦੇ ਉਪਾਅ ਵਜੋਂ ਵੋਟ ਪਾਉਣ ਵਾਲੀਆਂ ਥਾਵਾਂ ਅਤੇ ਗਿਣਤੀ ਨੂੰ ਘਟਾਉਣ ਵਿੱਚ ਮਦਦ ਵੀ ਮਿਲੇਗੀ। ਇਹ ਵੀ ਕਿਹਾ ਗਿਆ ਕਿ ਕੁਝ VOTING ਸਥਾਨ ਹਰ ਐਡਵਾਂਸ VOTING ਵਾਲੇ ਦਿਨ ਖੁੱਲੇ ਨਹੀਂ ਹੋਣਗੇ। ਇਲੈਕਸ਼ਨ BC ਦਾ ਇਹ ਵੀ ਕਹਿਣਾ ਹੈ ਕਿ ਉਸ ਦਾ ਮੁੱਖ ਫੋਕਸ ਵਿਅਕਤੀਗਤ ਤੌਰ ਤੇ ਵੋਟ ਪਾਉਣ ਦੇ ਮੌਕੇ ਪ੍ਰਦਾਨ ਕਰਨਾ ਹੈ। ਮਹਾਮਾਰੀ ਦੇ ਸ਼ੁਰੂ ਹੋਣ ਤੋਂ ਲੈ ਕੇ ਇਲੈਕਸ਼ਨ BC ਨੇ ਪ੍ਰੋਵਿੰਸ਼ੀਅਲ ਹੈਲਥ ਆਫਿਸਰ ਡਾਕਟਰ ਬੌਨੀ ਹੈਨਰੀ ਅਤੇ WorkSafe BC ਨਾਲ ਸੁਰੱਖਿਅਤ VOTING ਯੋਜਨਾਵਾਂ ਵਿਕਸਿਤ ਕਰਨ ਲਈ ਖਾਸ ਕੰਮ ਕੀਤਾ ਹੈ। ਵਿਅਕਤੀਗਤ ਤੌਰ ਤੇ ਵੋਟ ਪਾਉਣ ਵਾਲੇ ਬਹੁਤ ਸਾਰੇ ਸੁਰੱਖਿਆ ਉਪਾਅ ਕੀਤੇ ਗਏ ਨੇ। ਪਿਛਲੀਆਂ ਚੋਣਾਂ ਦੌਰਾਨ VOTING ਲਈ ਨਿਸ਼ਚਿਤ ਕੀਤੀਆਂ ਕੁਝ ਥਾਵਾਂ ਬਦਲੀਆਂ ਗਈਆਂ ਨੇ। ਇਲੈਕਸ਼ਨ BC ਨੇ ਸਾਰੀਆਂ VOTING ਥਾਵਾਂ ਦੀ ਸਮੀਖਿਆ ਕੀਤੀ ਹੈ ਤਾਂ ਜੋ ਹਰ ਥਾਂ ਤੇ ਸਰੀਰਕ ਦੂਰੀਆਂ ਅਤੇ ਮਹਾਮਾਰੀ ਸੁਰੱਖਿਆ ਪ੍ਰੋਟੋਕਾਲ ਦੀ ਪਾਲਣਾ ਯਕੀਨੀ ਬਣਾਈ ਜਾ ਸਕੇ। ਇਸ ਤੋਂ ਇਲਾਵਾ ਵੋਟਰਾਂ ਨੂੰ ਆਪਣੇ ਨੇੜੇ ਵੋਟ ਪਾਉਣ ਵਾਲੀਆਂ ਥਾਵਾਂ ਅਤੇ ਤਰੀਕਾਂ ਦਾ ਪਤਾ ਕਰਨ ਲਈ ਫੋਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਇਹ ਫੋਨ ਨੰਬਰ ਹੈ 1800-661-8683 ਯਾਨੀ 1800-661-8683। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਇਲੈਕਸ਼ਨ ਦੀ ਵੈਬਸਾਈਟ where2vote.elections.bc.ca ਤੇ ਜਾ ਕੇ ਵੀ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਹਰਦਮ ਮਾਨ ਦੇ ਨਾਲ ਬਿਊਰੋ ਰਿਪੋਰਟ, ਚੜ੍ਹਦੀਕਲਾ ਟਾਈਮ TV, ਨਾਰਥ ਅਮਰੀਕਾ, ਸਰੀ, ਕੈਨੇਡਾ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫੈਡਰਲ ਸਰਕਾਰ ਦੀਆਂ ਕੋਰੋਨਾ ਲਈ ਬਣਾਈਆਂ ਗਈਆਂ ਰਣਨੀਤੀਆਂ ਤੇ ਖਾਸ ਚਾਨਣਾ ਪਾਇਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਬਹੁਤ ਛੇਤੀ ਹੀ ਸਰਕਾਰ ਨਵੀਂ ਤਕਨੀਕ ਯਾਨੀ ਕਿ ਰੈਪਿਡ ਟੈਸਟ ਦੀ ਸ਼ੁਰੂਆਤ ਕਰਨ ਜਾ ਰਹੀ ਹੈ ਤੇ ਉਹਨਾਂ ਨੇ ਉਮੀਦ ਜਤਾਈ ਹੈ ਕਿ ਇਹ ਨਵੀਂ ਤਕਨੀਕ ਸਭ ਲਈ ਲਾਹੇਵੰਦ ਸਾਬਿਤ ਹੋਵੇਗੀ। I want to start this morning by addressing the unacceptable threats that were sent to a Toronto mosque over the weekend. Islamophobia and right-wing extremism have no place in our country or our communities. We must always stand united against hate or intolerance of any kind. With rising COVID-19 cases, quick and accurate testing
deployed with the right strategy, has become more important than ever. That's why our government has been working around the clock with the provinces and territories to boost their testing capacity while at the same time securing the world's best rapid testing technology. These efforts are paying off. As Minister Anand announced, Canada recently secured up to 28.4 million rapid tests from Abbott. And on that front in particular, we're continuing to move forward. Shortly, the federal government will be sending these new rapid tests, Abbott PanBio and Abbott ID Now, to the provinces and territories. Both of these new testing technologies are quick and reliable, so we're getting them out to the front lines as soon as possible. Our government is also continuing to provide surge support on processing tests, including for Ontario. And for the First Nations communities of Casabonica and Pikangikum, National Microbiology Lab employees are on the ground with testing kits. It is vital that these communities, with cases of COVID-19, have the necessary testing capacity to control the spread of the virus and keep people safe. ਭਾਰਤ ਵਿੱਚ ਕੈਨੇਡਾ ਦੇ ਵੀਜ਼ਾ ਐਪਲੀਕੇਸ਼ਨ ਸੈਂਟਰ ਅਕਤੂਬਰ ਦੌਰਾਨ ਬੰਦ ਰਹਿਣਗੇ। ਜੀ ਹਾਂ, ਲੋਕਾਂ ਨੂੰ ਆਪਣੇ ਪਾਸਪੋਰਟ ਕੈਨੇਡੀਅਨ ਵੀਜ਼ਾ ਦਫ਼ਤਰ ਭੇਜਣ ਲਈ ਹਾਲਾਂ ਹੋਰ ਇੰਤਜ਼ਾਰ ਕਰਨਾ ਹੋਏਗਾ। ਕਿਉਂਕਿ ਇਸ ਦਿੱਲੀ ਸਥਿਤ ਕੈਨੇਡੀਅਨ ਐਮਬੈਸੀ ਨੇ ਪਾਸਪੋਰਟ ਲੈਣ ਦੀ ਸਰਵਿਸ ਬਹਾਲ ਨਹੀਂ ਕੀਤੀ। ਸਿਸਟਮ ਸ਼ੁਰੂ ਹੋਣ ਤੋਂ ਬਾਅਦ ਐਮਬੈਸੀ ਵੱਲੋਂ ਅਰਜ਼ੀ ਦੇਣ ਵਾਲਿਆਂ ਨਾਲ ਸਿੱਧਾ ਸੰਪਰਕ ਕੀਤਾ ਜਾਵੇਗਾ। ਪਰ ਉਸ ਸਮੇਂ ਤੱਕ ਜੋ ਕੋਰੀਅਰ ਰਾਹੀਂ ਕੋਈ ਪਾਸਪੋਰਟ ਐਮਬੈਸੀ ਨੂੰ ਭੇਜਿਆ ਜਾਂਦਾ ਹੈ ਤਾਂ ਉਹ ਕੋਰੀਅਰ ਬੇਰੰਗ ਹੀ ਵਾਪਸ ਜ਼ਰੂਰ ਭੇਜ ਦਿੱਤਾ ਜਾਏਗਾ। ਓਨਟਾਰੀਓ ਸਿੱਖ ਐਂਡ ਗੁਰਦੁਆਰਾ ਕਾਉਂਸਲ ਨੇ ਕਿਸਾਨਾਂ ਦੀ ਹਮਾਇਤ ਵਿੱਚ ਟੋਰਾਂਟੋ ਸਥਿਤ ਭਾਰਤ ਦੇ ਕਾਉਂਸਲ ਜਨਰਲ ਰਾਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ 2 ਪੰਨਿਆਂ ਦਾ ਪੱਤਰ ਭੇਜਿਆ। ਜੀ ਹਾਂ, OSGC ਡੈਲੀਗੇਸ਼ਨ ਨੇ ਬੀਤੇ ਦਿਨ ਆਪਣਾ ਉਹ ਪੱਤਰ ਟੋਰਾਂਟੋ ਵਿੱਚ CGI ਜਾ ਕੇ ਸੌਂਪਿਆ ਸੀ, ਜਿਸ ਵਿੱਚ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਕਿਸਾਨਾਂ ਬਾਰੇ ਬਣਾਏ ਗਏ ਨਵੇਂ ਕਾਨੂੰਨਾਂ ਨੂੰ ਲਾਗੂ ਕਰਨ ਤੋਂ ਪਹਿਲਾਂ ਹੀ ਕਿਸਾਨਾਂ ਅਤੇ ਫਿਰ ਹੋਰ ਸੰਬੰਧਿਤ ਧਿਰਾਂ ਨੂੰ ਸੰਤੁਸ਼ਟ ਕਰਨ ਲਈ ਸਾਰੇ ਯਤਨ ਕੀਤੇ ਜਾਣੇ ਚਾਹੀਦੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ COVID-19 ਮਹਾਮਾਰੀ ਦੇ ਵੱਧ ਰਹੇ ਪਸਾਰ ਬਾਰੇ ਲੋਕਾਂ ਨਾਲ ਖਾਸ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ 900 ਤੋਂ ਉੱਪਰ ਕਰੋਨਾ ਵਾਇਰਸ ਦੇ ਨਵੇਂ ਮਾਮਲੇ ਦਰਜ ਕੀਤੇ ਗਏ ਨੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਪ੍ਰੋਵਿੰਸ ਅੰਦਰ ਰੈਸਟੋਰੋ ਅਤੇ ਹੋਟਲਸ ਲਈ ਕੁਝ ਆਰਥਿਕ ਮਦਦ ਦੇਣ ਦਾ ਖਾਸ ਵੀ ਐਲਾਨ ਕੀਤਾ ਗਿਆ। I was thinking over the weekend, there's still so much to be thankful for, even in these difficult times. We live in the greatest country, the greatest province anywhere in the entire world. I'm here at Mama Martino's restaurant today with our Associate Minister for Small Business and Red Tape Reduction, Pravmeet Sakaria, and with our outstanding Deputy Premier and Minister of Health, Christine Elliott, and our local champion of Etobicoke Lakeshore, Christine Hogarth. But most importantly, we're here with Bruno, the Martino family, and their wonderful staff here at Mama Martino's restaurant in Etobicoke. This is a family who took a chance, rolled up their sleeves, and built a business from the ground up. They put hours of work and care into their business. Evenings, weekends, holidays, birthdays, and anniversaries. And they found success. They thrived in this neighborhood, in this community, and now as we face a global pandemic, they have found ways to adapt, to keep both their customers and staff safe, and keep the kitchen running as well. But my friends, the truth is, this is extremely difficult time for small businesses, especially the ones in the hospitality and entertainment sectors. And on Friday, as we saw a terrible record high of 939 new cases of COVID-19, as we saw hospitalization rates spike up, we had to take action. We had to make a very, very difficult but necessary decision to accept recommendations of the Chief Medical Officer of Health and close indoor dining at restaurants and bars in Toronto, Ottawa, and Peel. Patios, takeout, and delivery are still open. This was one of the toughest decisions I ever had to make as Premier. ਓਨਟਾਰੀਓ ਵਿੱਚ ਛੋਟੇ ਕਾਰੋਬਾਰਾਂ ਬਾਰੇ ਮੰਤਰੀ ਪ੍ਰਭੀਤ ਸਰਕਾਰੀਆ ਦਾ ਕਹਿਣਾ ਹੈ ਕਿ ਮਹਾਮਾਰੀ ਦੇ ਇਸ ਦੌਰ ਦੌਰਾਨ ਓਨਟਾਰੀਓ ਸਰਕਾਰ ਨੇ ਸਭ ਤੋਂ ਵਧੀਆ ਕੰਮ ਕੀਤਾ ਹੈ। ਜੀ ਹਾਂ, ਉਹਨਾਂ ਮੁਤਾਬਕ ਇਸ ਨਾਜ਼ੁਕ ਸਮੇਂ ਵਿੱਚ ਓਨਟਾਰੀਓ ਸਰਕਾਰ ਨੇ ਵੱਧ ਤੋਂ ਵੱਧ ਨੌਕਰੀਆਂ ਪੈਦਾ ਕੀਤੀਆਂ ਨੇ ਅਤੇ ਨਾਲ ਹੀ ਪ੍ਰਭੀਤ ਸਰਕਾਰੀਆ ਨੇ ਐਲਾਨ ਕੀਤਾ ਕਿ ਛੋਟੇ ਕਾਰੋਬਾਰਾਂ ਨੂੰ ਮੁੜ ਆਪਣੇ ਪੈਰਾਂ ਤੇ ਖੜਾ ਕਰਨ ਲਈ ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈ। Standing shoulder to shoulder with hardworking small businesses across Ontario. You've been a champion
for the thousands of job creators who have sacrificed so much to bring opportunity to Ontario. Local businesses help build our communities. During the good times, they've given us a place to gather as family and friends, a place to build memories and help grow our economy. As Ontario's Minister of Small Business and Red Tape Reduction, and as the proud son of 2 small business owners, I understand what Main Street businesses like these mean to the people who run them, the communities that sustain them, and as a province that needs them. COVID-19 has presented challenges unlike anything Ontario's restaurant and food service industry has ever faced. As the Premier announced, we are supporting them by making available $300 million to help significantly affected restaurants and businesses with fixed costs. Building on a number of additional ways we're helping small businesses, like struggling restaurants, get through this pandemic as best they can. Throughout the pandemic, our government has provided support to local businesses with urgent financial relief. Our support also includes innovative measures beyond that to help small businesses across various sectors adapt and pursue new opportunities. Through our Main Street Recovery Plan, we're providing new supports and services to help small businesses and restaurants operate safer, recover faster, and rebuild stronger. Like modernizing regulations to allow delivery to restaurants and the businesses that serve them 24 hours a day, 7 days a week. This would help much needed supplies reach businesses as efficiently as possible, reassuring them that they can maintain their operations during this difficult time. And it would give consumers greater confidence that their local store or restaurant will have what they need when they need it. ਤੇ ਹੁਣ ਇੱਕ ਦਰਦਨਾਕ ਸੜਕ ਹਾਦਸੇ ਦੀ ਗੱਲ ਕਰਦੇ ਹਾਂ ਜੀ। ਓਨਟਾਰੀਓ ਵਿੱਚ ਸੜਕ ਹਾਦਸੇ ਲਗਾਤਾਰ ਵਧ ਰਹੇ ਨੇ ਅਤੇ ਫਿਰ ਬੀਤੇ ਦਿਨੀ ਨਾਰਥ ਯਾਰਕ ਵਿੱਚ ਵੀ ਇੱਕ ਦਰਦਨਾਕ ਹਾਦਸਾ ਇੱਥੇ ਵੇਖਿਆ ਗਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਗੱਡੀ 11 ਸਾਲਾ ਲੜਕੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ ਹੈ, ਜਿਸ ਕਰਕੇ ਉਹ ਮਾਸੂਮ ਬੱਚੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਐਮਰਜੈਂਸੀ ਅਮਲੇ ਨੂੰ ਸਵੇਰੇ 8 ਵਜੇ ਕਾਲ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਟੋਰਾਂਟੋ ਪੈਰਾਮੈਡਿਕਸ ਮੁਤਾਬਕ ਜ਼ਖਮੀ ਲੜਕੀ ਨੂੰ ਫੌਰਨ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ ਹਾਲਤ ਹਾਲਾਂ ਵੀ ਗੰਭੀਰ ਬਣੀ ਹੋਈ ਹੈ, ਪਰ ਡਾਕਟਰਾਂ ਮੁਤਾਬਕ ਉਹ ਖਤਰੇ ਤੋਂ ਬਾਹਰ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਵਾਪਰਨ ਤੋਂ ਬਾਅਦ ਡਰਾਈਵਰ ਘਟਨਾ ਵਾਲੀ ਥਾਂ ਤੇ ਮੌਜੂਦ ਰਿਹਾ। ਅਧਿਕਾਰੀਆਂ ਮੁਤਾਬਕ ਜਾਂਚ ਜਾਰੀ ਰਹਿਣ ਤੱਕ ਫਿਲਹਾਲ ਇਹ ਰਸਤਾ ਬੰਦ ਕਰ ਦਿੱਤਾ ਗਿਆ ਤੇ ਫਿਰ ਇਸ ਬਾਬਤ TTC ਨੂੰ ਵੀ ਰੂਟ ਬਦਲਣ ਲਈ ਜ਼ਰੂਰ ਕਹਿ ਦਿੱਤਾ ਗਿਆ। ਟੋਰਾਂਟੋ ਪੁਲਿਸ ਮੁਤਾਬਕ ਸਕਾਰਬਰੋ ਵਿੱਚ 4 ਵਿਅਕਤੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿਸ ਵਿੱਚੋਂ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਅਧਿਕਾਰੀਆਂ ਮੁਤਾਬਕ ਬੀਤੇ ਦਿਨ ਇੱਕ ਕਾਰ ਹਾਦਸੇ ਦੀ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਰਾਤ 11 ਵਜੇ ਐਮਰਜੈਂਸੀ ਅਮਲੇ ਨੂੰ ਕਾਲ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਜਾਂਚ ਅਧਿਕਾਰੀਆਂ ਮੁਤਾਬਕ ਡਰਾਈਵਰ ਨੇ ਆਪਣਾ ਸੰਤੁਲਨ ਖੋ ਦਿੱਤਾ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਗਿਆ। ਜ਼ਖਮੀਆਂ ਵਿੱਚ 20 ਸਾਲਾਂ ਦੇ ਡਰਾਈਵਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ 2 ਔਰਤਾਂ ਸਮੇਤ ਇੱਕ ਵਿਅਕਤੀ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪੁਲਿਸ ਮੁਤਾਬਕ ਜ਼ਖਮੀਆਂ ਨੂੰ ਜਾਨ ਦਾ ਖਤਰਾ ਨਹੀਂ ਹੈ ਤੇ ਸਾਰੇ ਹਸਪਤਾਲ ਵਿੱਚ ਜ਼ੇਰੇ ਇਲਾਜ ਦੇ ਨੇ। ਗੌਰਤਲਬ ਹੈ ਕਿ ਅਧਿਕਾਰੀਆਂ ਮੁਤਾਬਕ ਕਾਰ ਦੀ ਰਫ਼ਤਾਰ ਅਤੇ ਬਾਕੀ ਪੱਖਾਂ ਨੂੰ ਫਿਲਹਾਲ ਜ਼ਰੂਰ ਘੋਖਿਆ ਜਾ ਰਿਹਾ ਹੈ। ਤੇ ਹੁਣ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਭੇਜਣਾ ਚਾਹੁੰਦੇ ਹੋ, ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਈਮੇਲ ਪਤੇ ਰਾਹੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡਾ ਈਮੇਲ ਪਤਾ ਨੋਟ ਕਰ ਲਓ, info@cktimetv.com। ਫਿਲਹਾਲ ਵਰਲਡ ਨਿਊਜ਼ ਵਿੱਚ ਬਸ ਨਹੀਂ ਅਤੇ ਮੈਨੂੰ ਯਾਨੀ ਬੁਲੰਦਰ ਸਿੰਘ ਵਿਰਮਾਨੀ ਤੇ ਮੈਨੂੰ ਮਨਵਿੰਦਰ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।